ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਹੈ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ। ਅੱਜ ਆਪਾਂ ਬਣਾਵਾਂਗੇ ਭਰਕੇ ਭਿੰਡੀਆਂ, ਜਿਹਦੇ ਲਈ ਮੈਂ ਭਿੰਡੀਆਂ ਲਈਆਂ। ਇਹਨਾਂ ਨੂੰ ਮੈਂ ਧੋ ਕੇ ਸਵਾਰ ਕੇ ਸੁਕਾ ਕੇ ਰੱਖ ਲਿਆ। ਲੰਬਾ ਲੰਬਾ ਪਿਆਜ਼ ਕੱਟ ਲਿਆ ਅਤੇ ਇੱਧਰ ਸਾਰੇ ਮਸਾਲੇ ਜਿਹੜੇ ਹੈਗੇ ਆ ਉਹ ਮੈਂ ਪਾ ਲਏ ਨੇ। ਮਸਾਲਿਆਂ ਦੇ ਵਿੱਚ ਮੈਂ ਨਮਕ, ਲਾਲ ਮਿਰਚਾਂ, ਹਲਦੀ ਪਾਈ ਆ, ਧਨੀਆ ਅਤੇ ਥੋੜ੍ਹਾ ਜਿਹਾ ਕੁੱਟਿਆ ਹੋਇਆ ਜਿਹੜਾ ਹੈਗਾ ਆ ਮੇਥੇ ਪਾਊਡਰ ਪਾਇਆ ਹੈਗਾ ਅਤੇ ਇਹ ਸਾਰੇ ਮੈਂ ਅੰਬਚੂਰ ਪਾਊਡਰ ਵਿੱਚ ਪਾਇਆ ਹੈਗਾ। ਇਹ ਸਾਰੇ ਮਸਾਲਿਆਂ ਨੂੰ ਮੈਂ ਮਿਕਸ ਕਰਕੇ ਇੱਕ ਪਲੇਟ ਦੇ ਵਿੱਚ ਪਾ ਲਿਆ। ਅੰਬਚੂਰ ਪਾਊਡਰ ਦੇ ਨਾਲ ਨਾਲ ਗਰਮ ਮਸਾਲਾ ਵੀ ਪਾਇਆ ਅਤੇ ਸੁੱਕਾ ਪੁਦੀਨਾ ਵੀ ਪਾਇਆ, ਸੁੱਕੀ ਮੇਥੀ ਵੀ ਪਾਈ ਹੈ, ਸੋਰੀ ਸੁੱਕੀ ਮੇਥੀ ਵੀ ਪਾਈ ਆ ਅਤੇ ਜੀਰਾ ਭੁੱਜਿਆ ਹੋਇਆ ਜਿਹੜਾ ਹੈਗਾ ਉਹਨੂੰ ਮੈਂ ਪੀਸ ਕੇ ਪਾਇਆ ਹੋਇਆ। ਭਿੰਡੀਆਂ ਨੂੰ ਦੋਨੋਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕੱਟ ਕੇ ਅਤੇ ਉਹਦੇ ਵਿੱਚ ਜਿਹੜੇ ਆਪਾਂ ਇੱਦਾਂ ਵਾਢੇ ਦੇ ਦੇਣੇ ਆ ਸੈਂਟਰ ਦੇ ਵਿੱਚ ਤਾਂ ਜੋ ਕਿ ਜਿਹੜਾ ਮਸਾਲਾ ਆਪਾਂ ਭਰਨਾ ਹੈਗਾ ਸੁੱਕਾ ਮਸਾਲਾ ਉਹ ਈਜ਼ੀਲੀ ਭਰਿਆ ਜਾਵੇ। ਪਹਿਲਾਂ ਦੋਨੋਂ ਸਾਈਡਾਂ ਤੋਂ ਆਪਾਂ ਕੱਟ ਲਾਂਗੇ, ਫਿਰ ਕਰਦ ਦੇ ਨਾਲ ਹੀ ਇਹਦੇ ਵਿੱਚ ਵਾਢਾ ਦੇ ਦੇਣਾ ਪੂਰਾ। ਜਿਹੜੀ ਕਰਦ ਦੀ ਨਾਈਫ ਦੀ ਫਰੰਟ ਤਿੱਖੀ ਜੇ ਦੋ ਹੁੰਦੀ ਆ ਉਹਦੇ ਨਾਲ ਵਾਢਾ ਦੇ ਦੇਣਾ। ਇੱਦਾਂ ਹੀ ਕਰਕੇ ਆਪਾਂ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਰੱਖ ਲਾਂਗੇ। ਹਾਂਜੀ, ਜਿਹੜੇ ਆਪਾਂ ਸਾਰੇ ਮਸਾਲੇ ਪਾਏ ਸੀ ਉਹ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਏ ਹੋਏ ਨੇ ਅਤੇ ਇੱਧਰ ਆਪਣੀਆਂ ਸਾਰੀਆਂ ਭਿੰਡੀਆਂ ਨੂੰ ਮੰਮੀ ਨੇ ਵਾਢੇ ਦੇ ਦਿੱਤੇ, ਜਿੱਦਾਂ ਵਿੱਚ ਮਿਡਲ 'ਚ ਕੱਟ ਪਾਉਣੇ ਸੀ ਉਹ ਪਾ ਕੇ ਰੱਖ ਲਏ ਹੋਏ ਨੇ। ਹੁਣ ਆਪਾਂ ਇਸ ਤੋਂ ਬਾਅਦ ਜਿਹੜੀਆਂ ਭਿੰਡੀਆਂ ਭਰਾਂਗੇ ਆਪਣੇ ਮਸਾਲੇ ਦੇ ਨਾਲ। ਹੁਣ ਜਿਹੜੇ ਆਪਾਂ ਵਾਢੇ ਦਿੱਤੇ ਸੀਗੇ ਉਹ ਹੁਣ ਭਿੰਡੀਆਂ ਇੱਦਾਂ ਵਾਢਿਆਂ ਦੇ ਵਿੱਚ ਮਸਾਲਾ ਵਾਲਾ ਸੁੱਕਾ ਮਸਾਲਾ ਭਰ ਕੇ ਇਹਦੇ ਸਾਰੇ ਭਰ ਲਾਂਗੇ ਆਪਾਂ। ਇਸੇ ਤਰ੍ਹਾਂ ਆਪਾਂ ਸਾਰੀਆਂ ਭਿੰਡੀਆਂ ਨੂੰ ਇੱਦਾਂ ਵਾਢੇ ਜਿਹੜੇ ਦਿੱਤੇ ਹੋਏ ਉਹਦੇ ਵਿੱਚ ਮਸਾਲਾ ਸੁੱਕਾ ਭਰੀ ਜਾਣਾ। ਹਾਂਜੀ, ਜਿਹੜੀਆਂ ਆਪਣੀਆਂ ਭਿੰਡੀਆਂ ਸੀ ਆਪਾਂ ਸਾਰੀਆਂ ਭਰ ਲਈਆਂ ਨੇ ਅਤੇ ਥੋੜ੍ਹਾ ਜਿਹਾ ਮਸਾਲਾ ਜਿਹੜਾ ਹੈਗਾ ਉਹ ਬਚ ਗਿਆ। ਉਹਦੇ ਲਈ ਆਪਾਂ ਕੀ ਕਰਾਂਗੇ, ਮੈਂ ਦੋ ਛੋਟੇ ਛੋਟੇ ਜਿਹੜੇ ਹੈਗੇ ਆਲੂ ਲੈ ਰਹੇ ਨੇ, ਇਹਨਾਂ ਨੂੰ ਧੋ ਲਿਆ ਪਰ ਇਹਨਾਂ ਨੂੰ ਮੈਂ ਛਿੱਲਿਆ ਨਹੀਂ ਆ। ਉਹਨਾਂ ਨੂੰ ਵੀ ਉਹਨਾਂ ਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਮਸਾਲਾ ਪਾ ਕੇ ਅਤੇ ਇਹਨਾਂ ਨੂੰ ਭਰ ਕੇ ਭਿੰਡੀਆਂ ਦੇ ਨਾਲ ਹੀ ਧਰ ਲੈਣਾ ਹੈਗਾ। ਕਿਉਂਕਿ ਆਲੂ ਤਾਂ ਜਿਹੜੀ ਮਰਜ਼ੀ ਸਬਜ਼ੀ 'ਚ ਮਿਕਸ ਕਰ ਲਓ, ਆਲੂ ਇੱਦਾਂ ਦੀਆਂ ਚੀਜ਼ਾਂ ਹਰੇਕ 'ਚ ਹੀ ਪੈ ਜਾਂਦੇ ਨੇ। ਇਸੇ ਤਰ੍ਹਾਂ ਵਾਢੇ ਆਲੂਆਂ 'ਚ ਵੀ ਮੈਂ ਦੇ ਲਏ ਨੇ ਅਤੇ ਇਹਨਾਂ 'ਚ ਵੀ ਮੈਂ ਮਸਾਲਾ ਪਾ ਲਿਆ। ਕਿਉਂਕਿ ਆਲੂਆਂ ਨੂੰ ਜਦ ਭਰੇ ਹੋਏ ਆਲੂ ਵੀ ਜਿਹੜੇ ਹੈਗੇ ਬਹੁਤ ਸਵਾਦ ਬਣਦੇ ਨੇ, ਨਾਲੇ ਆਪਣਾ ਜਿਹੜਾ ਮਸਾਲਾ ਸਾਰਾ ਕੰਮ ਆ ਜਾਏਗਾ। ਹਾਲੇ ਵੀ ਥੋੜ੍ਹਾ ਜਿਹਾ ਮਸਾਲਾ ਬਚ ਗਿਆ, ਜਦੋਂ ਆਪਾਂ ਭਿੰਡੀਆਂ ਨੂੰ ਵਿੱਚ ਪਾਵਾਂਗੇ ਤਾਂ ਉਹਦੇ ਉੱਪਰ ਥੋੜ੍ਹਾ ਜਿਹਾ ਭਰੂਰ ਦੇਣਾ। ਨਾਲੇ ਆਪਣਾ ਇੱਧਰ ਜਿਹੜਾ ਹੈਗਾ ਓਇਲ ਹੈਗਾ ਉਹ ਗਰਮ ਹੋ ਗਿਆ ਅਤੇ ਆਪਾਂ ਸਾਰੀਆਂ ਭਿੰਡੀਆਂ ਜਿਹੜੀਆਂ ਹੈਗੀਆਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਤੁਸੀਂ ਆਮ ਕੜਾਹੀ ਦੇ ਵਿੱਚ ਵੀ ਇਹਨੂੰ ਬਣਾ ਸਕਦੇ ਹੋ ਅਤੇ ਜੇ ਤੁਹਾਡੇ ਕੋਲ ਨੌਨ ਸਟਿੱਕ ਆ ਤਾਂ ਉਹਦੇ ਵਿੱਚ ਵੀ ਬਣਾ ਸਕਦੇ ਹੋ। ਤਾਂ ਮੈਂ ਇਹਨੂੰ ਨਾ ਨੌਨ ਸਟਿੱਕ ਵਾਲੀ ਕੜਾਹੀ 'ਚ ਬਣਾ ਲਈ, ਪਰ ਮੇਕ ਸ਼ੋਰ ਕਰਿਓ ਜਦੋਂ ਨੌਨ ਸਟਿੱਕ ਕੜਾਹੀ ਤੁਸੀਂ ਯੂਜ਼ ਕਰਨੀ ਆ ਹਮੇਸ਼ਾ ਵੁੱਡ ਦਾ ਜਿਹੜਾ ਹੁੰਦਾ ਹੈ ਸਪੈਚੁਲਾ ਉਹੀ ਤੁਸੀਂ ਯੂਜ਼ ਕਰਨਾ, ਸਟੀਲ ਦੀ ਕੜਛੀ ਦੇ ਨਾਲ ਨਹੀਂ ਤੁਸੀਂ ਕਦੇ ਯੂਜ਼ ਕਰਨਾ ਨੌਨ ਸਟਿੱਕ ਕੜਾਹੀ ਦੇ, ਨਹੀਂ ਤਾਂ ਨਿਸ਼ਾਨ ਸਾਰੇ ਪੈ ਜਾਂਦੇ ਨੇ। ਅਤੇ ਆਪ ਦੀ ਕੜਾਹੀ ਇੰਨੀ ਕੁ ਕਨਵੀਨੀਅੰਟ ਹੈ ਨਾ ਯੂਜ਼ ਕਰਨ, ਭਾਵੇਂ ਜਿੱਥੇ ਮਰਜ਼ੀ ਰੱਖ ਲਓ, ਬਾਹਰ ਰੱਖ ਲਵੋ, ਉੱਥੇ ਤੁਸੀਂ ਯੂਜ਼ ਕਰ ਲਓ, ਕਿਉਂਕਿ ਇਹ ਹੈਗੀ ਬਿਜਲੀ ਨਾਲ ਚੱਲਦੀ ਹੈਗੀ ਆ। ਆਪਾਂ ਇਹਨੂੰ ਜਿਹੜਾ ਕਵਰ ਕਰਕੇ ਰੱਖ ਦੇਣਾ ਅਤੇ ਮੀਡੀਅਮ 'ਤੇ ਅਤੇ ਵਿੱਚ ਹੌਲੀ ਥੋੜ੍ਹੀ ਆਪਾਂ ਚੈੱਕ ਕਰਦੇ ਹਾਂ। ਹਾਂਜੀ, ਹੁਣ ਆਪਾਂ ਵਿੱਚ ਵਿੱਚ ਚੱਕ ਕੇ ਦੇਖਾਂਗੇ ਮੈਂ ਭਿੰਡੀਆਂ ਨੂੰ।
ਜਿਹਾ ਆਪਾਂ ਇਹਨਾਂ ਦੇ ਵਿੱਚ ਜਿਹੜਾ ਨਿੰਬੂ ਦਾ ਸੱਤ ਪਾ ਦੇਵਾਂਗੇ ਇੱਕ ਚਮਚ ਦੇ ਕਰੀਬ, ਕਿਉਂਕਿ ਇਹ ਪਾਉਣ ਦੇ ਨਾਲ ਨਾ ਭਿੰਡੀਆਂ ਦੇ ਵਿੱਚ ਜਿਹੜੀ ਰੇਸ ਨਹੀਂ ਬਣਦੀ। हाँ जी हम आप 10 मिनट हो चुके रखे हूँ, आप खोल के देखा। अपनिया भिंडिया भी डैडी आलू आप नाइफ मार के देख लो तो पता लग जाता कि आलू बन गए, मैंने कच्चे नहीं है। हम आप हरिया मिर्चा पहले ऐड कर दी, क्योंकि जो तुम अपने टेस्ट के अकॉर्डिंग नहीं कर सकते हैं। हम आप पावे ये प्याज जो कि लंबे लंबे कच्चे कट्टे हुए थे, लंबे लंबे प्याज पा के ना जो अपना सुक्का थोड़ा जि मसाला बच गया से आप भी ऐड ऑन कर देंगे ता जो कि सारा मिक्स हो जाए। तो इस तो बाद आप 5 से 7 मिनट होर पकावे तो जो प्याज है भी उन्हों का कच्चापन थोड़ा दूर हो जाए, पर उदा कुरकुरे जे रहन। तो आप हम इन ढक देंगे, चेक करके देखा सब्जी अपनी पूरी तरह रेडी हो चुकी है। गैस भी ऑफ कर दिता, लो जी अपनी भिंडियां दी तर के सब्जी रेडी है, तो नाल ही अपनी रोटी खाने की तैयारी होगी। तुसी इन्हें दही दे नाल खाओ, रायते दे नाल पा लो, जां उदां दही च लून मिर्च कली पा लो, तां वी बहुत स्वाद लगदियां ने। ਭਰੀਆਂ ਹੋਈਆਂ ਭਿੰਡੀਆਂ ਜ਼ਿਆਦਾ ਵਧੀਆ ਲੱਗਦੀਆਂ ਵਿੱਚ ਆਲੂ ਜਿਹੜੇ ਹੈਗੇ ਨੇ। ਆਓ ਜੀ ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ, ਤੁਸੀਂ ਵੀ ਸਾਡੇ ਨਾਲ ਆਓ ਅਤੇ ਤੁਸੀਂ ਵੀ ਇਸੇ ਤਰ੍ਹਾਂ ਮੇਰੀ ਦੱਸੀ ਹੋਈ ਰੈਸਪੀ ਦੇ ਮੁਤਾਬਿਕ ਭਰ ਕੇ ਭਿੰਡੀਆਂ ਬਣਾਇਓ ਅਤੇ ਆਪਣੇ ਜਿਹੜੇ ਹੈਗੇ ਆ ਮੇਰੀ ਫੈਮਿਲੀ ਦੇ ਨਾਲ ਸ਼ੇਅਰ ਕਰਿਓ, ਅਤੇ ਅਗਰ ਜੋ ਤੁਸੀਂ ਬਣਾਓਗੇ ਸਾਡੇ ਨਾਲ ਵੀ ਕਮੈਂਟ 'ਚ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਤੁਹਾਡੀ ਜਿਹੜੀ ਰੈਸਪੀ ਸੀ ਆਪਣੀ ਸਾਡੀ ਕਿੱਦਾਂ ਦੀ ਤੁਹਾਨੂੰ ਲੱਗੀ, ਤੁਸੀਂ ਕਿਵੇਂ ਬਣਾਈ, ਕਿਵੇਂ ਟਰਾਈ ਕੀਤਾ, ਕੋਈ ਸੁਜੈਸ਼ਨਸ ਹੋਇਆ ਤਾਂ ਤੁਹਾਨੂੰ ਸਾਨੂੰ ਤਾਂ ਵੀ ਦੱਸਿਓ। ਲਵ ਯੂ, ਟੇਕ ਕੇਅਰ, ਬਾਏ ਬਾਏ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਰੱਬ ਰੱਖਾ, ਆਪਣਾ ਆਪਣੇ ਘਰਾਂ 'ਚ ਸੇਫ ਰਹੋ, ਇੰਜੋਏ ਕਰੋ ਆਪਣੀ ਲਾਈਫ 'ਚ। ਬਾਏ ਬਾਏ।